सत श्री अकाल, वेलकम अगेन इन ए न्यू ब्लॉग। असी हाँ मुंबई के सेंट्रल रेलवे स्टेशन पर, तो असं अज जा रहे हैं वैसटर्न घाट्स। तो जेडे तो वैसटर्न घाट्स में जानते हैं तो उन्होंने तो दसन की लोड़ नहीं, जेडे नहीं जानते वो तुसी देख लियो, बहुत सोहना है, बहुत खूबसूरत है। साड़ी ट्रेन आने वाली है तो तुसी उन्हें टाइम लो नज़ारे। थैंक यू। दो घंटे के लंबे सफ़र बाद असीं लोनावला पहुँच गए हैं। तो मुंबई पुणे तो जिहड़ा हाईवे है उहदे उपर पैंदा है। वैसटर्न घाट्स के विच एक हिल स्टेशन है, ये पिछे लोनावला स्टेशन रह गया। तो असी खोली छतरी, थोड़ी थोड़ी बारिश हो रही है, मौसम बहुत सोहना है। तो फाइनली सानू मुंबई की हुमस तो कुछ राहत आई है, तो नाल इन्हां मास्कस तो भी, क्योंकि असी दो बार चलान कराया सी मुंबई के 400 रुपए। खुशी कितना 400 रुपए देता पर चलान्स दा? पर हेड 200 देता। स्टेशन बहुत सोहना बनया लोनावला दा, ते पिछे भी आई लव लोनावला, रियली आई लव लोना। सच्ची असी लोनावला नूं पसंद कीता, मतलब हुण तक जस्ट अजे हुणे पहुंची आ ते बहुत सोहना लग रहा है। फर्स्ट इंप्रेशन इज लास्ट इंप्रेशन। यस, दैट फर्स्ट इंप्रेशन इज वेरी गुड। लेट्स सी, लास्ट भी गुड होऊगा। ते हुण असी जा रहे हां, साडा एक इत्थे दोस्त है तो इंडियन रेलवे दे विच ऑफिसर है, ते असी जा रहे हां हुण रेस्ट हाउस। जो सरकारी मेहमान नवाजी दा अज आनंद माणांगे, ते आपां इत्थों कोई आटो देखदे हां, आटो देख के आपां उत्थे पहुंचदे हां। मौसम बहुत सोहना है सच्ची, ते तुसी लोनावला जरूर आउणा है। ते जिहड़ियां अगे नियर बाय प्लेसिस तुसी देखणियां है, इत्थे तुहानूं किले घुमावांगे ते होर भी बहुत सारियां चीज़ां देखण वालियां। वैसटर्न घाट पूरा घुमावांगे तुहानूं, जिथों उपरों वैसटर्न घाट दिखदा है सारा घुमाया जाऊगा। सो वेट एंड वॉच। ओके, बारिश बढ़ गई है थोड़ी थोड़ी, असी भी छतरियां कट लई हैं। तो अगले 3-4 दिन हुण असी इस एरिए च रहण वाले हैं। न्यू ह्यूमस टुडे। ठंड महसूस कर, ठंड अंदर जमा करांगे। एदू बाद गोवा जाना, कर्नाटका जाना, क्योंकि उत्थे सानू गर्मी च ठंड की जरूरत पेगी। ये ठंड असी उत्थे जाके कट लांगे। मुंबई पुणे एक्सप्रेस हाईवे दे बिल्कुल साढ़े कोल दे लंघदा लोनावला दे। ते हुण असीं इस तों बाद पुणे नूं जावांगे, 5-4 दिन इत्थे घूमना इस एरिए दे विच, इसी इह जगह दे विच। आनंद आ रहा बहुत सारा, ट्रैवल असल च हुण शुरू होया है। गेस्ट हाउस है यहाँ। 12 बंगलो किधर है? 12 बंगलो, 12 बंगलो वो साइड है। किस साइड? वो साइड है। 12 बंगलो जाना है। 12 बंगलो जाना है, किस साइड है? एक तो दूर है। 12 बंगलो कितनी दूर है? 12 बंगलो 1.5 किलोमीटर या 1.5 किलोमीटर अंदर है। 1.5 किलोमीटर अंदर है, ठीक है। असी जा रहे हैं हूँ 12 बंगलो। रेलवे ऑफिसर का वो रेस्ट हाउस है, रेस्ट हाउस है ना वो? रेस्ट हाउस, रेलवे ऑफिसर का रेस्ट हाउस है। तो 12 बंगलो आटो च जा रहे हैं, आटो करा लिया असी। तो अज उत्थे रहण दा, खाण दा, पीण दा उत्थे होगा। पहला आप उत्थे पहुँचते हैं तो कमरा बुक कर लिए, फिर तुहानूं घुमाउने आ नीयर बाय प्लेसिस कहड़ियां हैं। कदे कदे ना सानू एवें लगता जिवें असी चिट्टे चौल ही निकले, बासमती चौल पुन कीते हुंदे पिछले जन्म, जिहड़ियां सानू इन्नियां सोहणियां सोहणियां जगावां ते इन्नी सोहणी मेहमानबाजी मतलब लैण नूं मिलदी है, मानण नूं मिलदी है। क्योंकि जदों असी घरों तुरे सी असी नहीं सोचिया सी वी इन्नियां सोहणियां जगावां च जाके रहांगे, खुशी सोचिया सी। सानू कंबल भी इतने सरकारी मिल रहे हैं। देखो सेंट्रल रेलवे CR, क्या बात है। रेलवे के मेहमान आ, कोई छोटी मोटी गल थोड़ा जहा। बाकी असं पहला बथेरे पैसे दिते रेलों, तो हूँ साड़ी बारी। एनी हाउ
थैंक यू भाई दिंग जी जिन्ना करके पॉसिबल हो सके तुसी देख रहे होंगे, थैंक यू सो मच। रहन दा प्रबंध साडा हो गया ते नाल ही साडे पेट दा भी हो गया, खा पी भी लिया। तो ट्रैवलिंग दा ही सुभाव हुंदा है, कदे तुसी इत्थे हुंदे हो ते कदे इत्थे हुंदे हो। अज सानू रहन लई बंगलो मिले है ते कदे असी फुटपाथां ते भी सौंदे रहे हां। बाकी बारिश हुण हट गई है ते आपां जा रहे हां तुहानू घुमाउण, बाहर जा रहे हां वैस्टर्न घाट्स घुमाउणे आ तुहानू ते इत्थों दे किले घुमाउणे आ। इत्थों दे किले किहो जिहे आ ਬਈ, ਸਰਕਾਰੀ ਮਹਿਮਾਨ ਨਵਾਜ਼ੀ ਦਾ ਆਨੰਦ ਹੀ ਵੱਖਰਾ ਹੁੰਦਾ ਹੈ, ਖੁਸ਼ੀ ਹੈ ਕਿ ਨਹੀਂ? ਜਿਵੇਂ ਸਰਕਾਰੀ ਨੌਕਰੀ ਦਾ ਚਾਅ ਹੁੰਦਾ ਨਾ, ਉਵੇਂ ਸਰਕਾਰੀ ਮਹਿਮਾਨ ਨਵਾਜ਼ੀ ਦਾ ਸਾਨੂੰ ਚਾਅ ਹੀ ਵਾਲਾ। ਬਾਕੀ ਇਹ ਜੇ ਯਾਰ ਤੁਸੀਂ ਮਹਾਰਾਸ਼ਟਰ ਆਉਂਦੇ ਹੋ ਨਾ, ਮਹਾਰਾਸ਼ਟਰ ਦਾ ਮੌਨਸੂਨ ਨਹੀਂ ਦੇਖਿਆ ਤਾਂ ਤੁਸੀਂ ਸਮਝ ਲਓ ਕੁਛ ਨਹੀਂ ਦੇਖਿਆ। ਖੁਸ਼ੀ ਮੈਂ ਸਹੀ ਗੱਲ ਕਰ ਰਿਹਾ ਅਤੇ ਪਿੱਛੇ ਦੇਖੋ ਯਾਰ ਕਿੰਨੀ ਗਰੀਨਰੀ ਹੈ, ਮਹਾਰਾਸ਼ਟਰ ਦਾ ਮੌਨਸੂਨ ਹੈ ਸਾਰਾ, ਜਿਹਦੇ ਕਰਕੇ ਇੰਨਾ ਗਰੀਨ ਹਰਾ ਭਰਾ ਹੋਇਆ ਹੋਇਆ ਹੈਗਾ। ਅਤੇ ਬਾਕੀ ਤਾਂ ਹੁਣ ਸਾਡੇ ਤੋਂ ਚਾਹ ਨਹੀਂ ਚੱਕਿਆ ਜਾ ਰਿਹਾ, ਤੁਹਾਨੂੰ ਪਤਾ ਹੀ ਹੈ। ਅਤੇ ਇੱਧਰ ਤੁਸੀਂ ਦੇਖੋ, ਤੁਹਾਨੂੰ ਮੈਂ ਦਿਖਾਉਣਾ, ਛੱਤ ਦੇਖੋ ਕਿਵੇਂ ਹੋਈ ਹੋਈ ਹੈ, ਪੂਰੀ ਗ੍ਰੀਨ ਹਰੀ ਭਰੀ ਹੋਈ ਹੋਈ ਹੈ। ਉਵੇਂ ਦੀ ਨਹੀਂ ਹੋਈ ਜਦੋਂ ਆਪਾਂ ਛੋਟੇ ਹੁੰਦੇ ਸੀ ਡਰਾਇੰਗ ਕਰਦੇ ਹੁੰਦੇ ਸੀ, ਹੈ ਨਾ? ਹਾਂ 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 ਬਿਲਕੁਲ ਹਾਂ। ਜਿਹੜਾ ਇਹ ਹਰਾ ਭਰਿਆ ਹੋਇਆ ਨਾ, ਇਹ ਸਾਰਾ ਮੌਨਸੂਨ ਕਰਕੇ ਆ, ਮਤਲਬ ਚਾਰੇ ਪਾਸੇ ਗ੍ਰੀਨਰੀ ਆਈ ਹੋਈ ਹੈ। ਅਜੇ ਤੁਸੀਂ ਅੱਗੇ ਅੱਗੇ ਦੇਖੋਗੇ ਹੋਰ ਕੀ ਪਤਾ ਨਹੀਂ ਤੁਹਾਨੂੰ ਦੇਖਣ ਨੂੰ ਮਿਲੂਗਾ, ਅਤੇ ਅਸੀਂ ਸਾਨੂੰ ਜਾ ਲੈਣ ਦਿਓ ਇੱਕ ਵਾਰ, ਬਹੁਤ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਤਾਂ ਹੀ ਕਹਿੰਦਾ ਹੁੰਦਾ ਵੀਡੀਓ ਐਂਡ ਤੱਕ ਦੇਖਿਆ ਕਰੋ, ਕਈ ਚੀਜ਼ਾਂ ਸਕਿੱਪ ਕਰ ਦਿੰਦੇ ਤੁਸੀਂ, ਮਿਸ ਕਰ ਦਿੰਦੇ ਹੋ, ਅਤੇ ਜੇ ਸਾਰੀ ਵੀਡੀਓ ਦੇਖੋਗੇ ਪਤਾ ਨਹੀਂ ਕਦੋਂ ਕੀ ਕਿੱਥੇ ਕੀ ਦੇਖਣ ਨੂੰ ਮਿਲ ਜੇ। ਮੌਜ ਕਰਦੀ ਰਾਜਾ ਬੇਟਾ, ਮੌਜ ਕਰਦੀ, ਹਮ ਤੋ ਫ੍ਰੀ ਮੇ ਮਜ਼ੇ ਲੈ ਰਹੇ ਹਾਂ। ਜੇ ਦੇਖੋ ਕਰ ਕਿਤਨੇ ਅੱਛੇ ਦਿਖ ਰਹੇ ਹੈ ਪਿੱਛੇ, ਆਪ ਬੈਠੇ ਰਹੋ, ਆਪ ਘਰ ਪੇ ਬੈਠੇ ਰਹੋ ਵੇਲੇ, ਅਗਰ ਨਿਕਲੋਗੇ ਤੋ ਹੀ ਐਸੇ ਮਜ਼ੇ ਲੈ ਪਾਓਗੇ ਹਮਾਰੇ ਜੈਸੇ। ਬੋਲੋ ਇਨਕੋ, ਬੋਲੋ ਇਨਕੋ, ਨਿਕਲੇ ਘਰ ਸੇ। ਬਾਰਿਸ਼ ਬਾਈ ਫਿਰ ਕਾਫੀ ਜ਼ਿਆਦਾ ਸਟਾਰਟ ਹੋ ਗਈ ਹੈ, ਅਤੇ ਜੇ ਤੁਸੀਂ ਮੌਨਸੂਨ ਦੇ ਵਿੱਚ ਵੈਸਟਰਨ ਘਾਟ ਦੇ ਵਿੱਚ ਆਉਂਦੇ ਹੋ ਤਾਂ ਦੋ ਚੀਜ਼ਾਂ ਤੁਹਾਨੂੰ ਨਸੈਸਰੀ ਚਾਹੀਦੀਆਂ ਐਟਲੀਸਟ, ਇੱਕ ਤਾਂ ਹੋ ਗਈ ਛੱਤਰੀ ਅਤੇ ਦੂਸਰਾ ਹੋ ਗਿਆ ਰੇਨਕੋਟ, ਇਹ ਦੋਨੇ ਤੁਹਾਡੇ ਕੋਲ ਚਾਹੀਦੀਆਂ। ਵੈਸੇ ਅੱਜ ਸਾਡਾ ਜਿਹੜਾ ਪਲੈਨ ਸੀ ਉਹ ਇਹ ਸੀ ਕਿ ਇੱਥੇ ਦੋ ਕਿਲੇ ਆ, ਇੱਕ ਲੋਹਗੜ੍ਹ ਇੱਕ ਵੀਜ਼ਾਪੁਰ, ਅਤੇ ਦੋਨੇ ਕਿਲੇ ਦੇਖੇ ਜਾਣ। ਪਰ ਬਾਰਿਸ਼ ਨਹੀਂ ਹਟ ਰਹੀ, ਪਿਛਲੇ ਡੇਢ ਘੰਟੇ ਤੋਂ ਲਗਾਤਾਰ ਬਾਰਿਸ਼, ਕਦੇ ਰੁਕ ਜਾਂਦੀ ਹੈ, ਪੰਜ ਮਿੰਟ ਰੁਕਦੀ ਹੈ ਫਿਰ ਲੱਗ ਜਾਂਦੀ ਹੈ, ਪੰਜ ਮਿੰਟ ਰੁਕ। ਮੈਨੂੰ ਫੀਲਿੰਗ ਪਤਾ ਕਿਵੇਂ ਆ ਰਹੀ ਹੈ, ਜਿਵੇਂ ਫਿਲਮੀ ਐਕਟਰ ਨਹੀਂ ਹੁੰਦੇ ਉਹਨਾਂ ਦੇ ਉੱਤੇ ਪਰਦਾ ਜਿਹਾ ਪਿਆ ਹੁੰਦਾ ਹੈ, ਐਂ ਸਟਾਰ ਵਾਲੀ ਫੀਲਿੰਗ ਆ ਰਹੀ ਹੈ। ਥੈਂਕ ਯੂ ਮੈਮ। ਸਰ ਆਪ ਸ਼ਾਓਮੀ ਹੈ? ਹਾਂ ਮੈਂ ਸ਼ਾਓਮੀ ਨਹੀਂ, ਨੀਚੇ ਹੂੰ, ਛੱਤ ਕੇ ਨੀਚੇ, ਪ੍ਰੋਟੈਕਟਡ ਪ੍ਰੋਟੈਕਟਡ ਪ੍ਰੋਟੈਕਟਡ। ਬਾਰਿਸ਼ ਨਾ ਇੱਥੇ ਇੰਨੀ ਜ਼ਿਆਦਾ ਹੁੰਦੀ ਹੈ ਕਿ ਜਿਹੜੇ ਸਕੂਟਰ ਹੈ ਜਾਂ ਮੋਟਰਸਾਈਕਲ ਹੈ ਉਹਨਾਂ ਦੇ ਵੀ ਇਹਨਾਂ ਨੂੰ ਕੱਪੜੇ ਪਾ ਕੇ ਰੱਖਣੇ ਪੈਂਦੇ ਆ। ਜਿਵੇਂ ਆਹ ਤੁਹਾਨੂੰ ਦਿਖਾਉਣਾ, ਇੱਕ ਮਿੰਟ ਰੁਕਿਓ, ਆਹ ਦੇਖੋ ਸਕੂਟਰ 'ਤੇ ਇਹਨਾਂ ਨੇ ਕੀ ਕੁਛ ਪਾਇਆ ਹੋਇਆ, ਛੱਤ ਪਾਈ ਹੋਈ ਹੈ ਇਸ ਤਰ੍ਹਾਂ ਕਰਕੇ ਰੱਖਦੇ ਆ ਮੀਂਹ ਤੋਂ ਕਵਰ ਹੋਣ ਲਈ, ਬਚਣ ਲਈ। ਥੈਂਕ ਯੂ ਛੱਤਰੀ ਕੇ ਨੀਚੇ, ਛੱਤਰੀਆਂ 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 'ਚ ਵੱਜਦੀਆਂ ਫਿਰਦੀਆਂ। ਬਿਊਟੀ ਆਫ ਵੈਸਟਰਨ ਘਾਟਸ, ਰੀਅਲੀ ਅਮੇਜ਼ਿੰਗ, ਆਈ ਲਵ ਇਟ। ਸਿਟੀ ਤਾਂ ਇਹ ਛੋਟਾ ਹੀ ਹੈ ਪਰ ਇੱਥੇ ਕਾਫੀ ਸਾਰੇ ਲੌਜਸ ਅਤੇ ਹੋਟਲ ਤੁਹਾਨੂੰ ਮਿਲ ਜਾਣਗੇ। ਫਿਲਹਾਲ ਅਸੀਂ ਫ੍ਰੀ 'ਚ ਰਹਿ ਰਹੇ ਹਾਂ। ਲੋਨਾਵਲਾ ਦੇ ਬਾਜ਼ਾਰ 'ਚ ਇੱਕ ਗੁਰਦੁਆਰਾ ਸਾਹਿਬ ਵੀ ਹੈ, ਇੱਥੇ ਰੇਲਵੇ ਸਟੇਸ਼ਨ ਦੇ ਕੋਲ ਹੀ ਹੈ, ਤੁਸੀਂ ਇੱਥੇ ਗੁਰਦੁਆਰਾ ਸਾਹਿਬ ਆ ਕੇ ਵੀ ਸਟੇ ਕਰ ਸਕਦੇ ਹੋ। ਸਾਨੂੰ ਇੱਥੇ ਤੁਰਦੇ ਫਿਰਦੇ ਮਿਲੇ, ਅਸੀਂ ਸ਼ਹਿਰ 'ਚ ਗੇੜੇ ਦੇ ਰਹੇ ਸੀਗੇ ਅਤੇ ਗੁਰਦੁਆਰਾ ਸਾਹਿਬ ਨਜ਼ਰੀ ਪੈ ਗਿਆ, ਅਸੀਂ ਅੰਦਰ ਵੀ ਜਾ ਕੇ ਆਏ ਹਾਂ ਅਤੇ ਇੱਕ ਬਾਬਾ ਰਹਿੰਦਾ ਉਹ ਹਰਿਦੁਆਰ ਤੋਂ ਹੈ, ਇੱਥੇ ਆ ਕੇ ਉਹਨਾਂ ਨੂੰ ਪੁੱਛਿਆ, ਕਹਿੰਦੇ ਸਟੇ ਦਾ ਪ੍ਰਬੰਧ ਹੈਗਾ, ਤੁਸੀਂ ਆ ਸਕਦੇ ਹੋ ਇੱਥੇ ਗੁਰਦੁਆਰਾ ਸਾਹਿਬ ਸਟੇ ਕਰ ਸਕਦੇ ਹੋ ਅਤੇ ਪ੍ਰਬੰਧ ਸਾਰਾ ਹੈਗਾ। ਪਰ ਲੰਗਰ ਦਾ ਪ੍ਰਬੰਧ ਕੋਈ ਨਹੀਂ ਹੈ, ਲੰਗਰ ਖਾਣ ਅਸੀਂ ਵੀ ਗਏ ਸੀ, ਲੰਗਰ ਦਾ ਕੋਈ ਪ੍ਰਬੰਧ ਨਹੀਂ, ਲੰਗਰ ਛਕਣਾ ਹੁੰਦਾ ਨਾ ਖਾਣਾ, ਉਹ ਲੰਗਰ ਛਕਣਾ, ਲੰਗਰ ਛਕਣ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਤੇ ਉਹ ਬਾਹਰੋਂ ਹੀ ਖਾਣਾ ਪੈਣਾ। ਮਹਾਰਾਸ਼ਟਰ ਦਾ ਮੌਨਸੂਨ ਇੰਨਾ ਤਗੜਾ ਹੈ, ਤੁਸੀਂ ਇਹ ਦੇਖੋ ਕਾਰ ਦਾ ਕੀ ਹਾਲ ਕੀਤਾ ਹੋਇਆ। ਇਹ ਕਾਰ ਹੈ ਮੇਰੇ ਪਿੱਛੇ ਸਿਲਵਰ ਰੰਗ ਦੀ, ਤੇ ਇਹਨੂੰ ਜਲਬ ਜਲਬ ਹੈ, ਖੁਸ਼ੀ ਇੱਕ ਜਲਬ ਚੜੀ ਵੀ ਹੈ ਯਾਰ ਇਹਨੂੰ ਇੱਕ ਤਰ੍ਹਾਂ ਦੀ, ਕਿਉਂਕਿ ਮੌਨਸੂਨ ਜ਼ਿਆਦਾ ਰਹਿੰਦਾ ਹੈ। ਇਟਸ ਬਿਊਟੀ ਆਫ ਵੈਸਟਰਨ ਘਾਟਸ, ਵੈਸਟਰਨ ਘਾਟ ਦੀ ਬਿਊਟੀ ਹੈ ਇਹ। ਲੋਨਾਵਲਾ ਘੁੰਮਣ ਦਾ ਬੈਸਟ ਟਾਈਮ ਜੁਲਾਈ ਤੋਂ ਸਪਤੰਬਰ ਹੈ, ਮੌਨਸੂਨ 'ਚ ਮਤਲਬ ਸਭ ਤੋਂ ਵਧੀਆ ਦਿਖਦਾ ਘੁੰਮ ਸਕਦੇ। ਪਰ ਸਭ ਤੋਂ ਵੱਡੀ ਸਮੱਸਿਆ ਵੀ ਇਹੀ ਹੈ, ਕਿਉਂਕਿ ਯਾਰ 2 ਦਿਨ ਹੋ ਗਏ ਬਾਰਿਸ਼ ਨਹੀਂ ਰੁਕ ਰਹੀ, ਅਤੇ ਅਸੀਂ ਤਾਂ ਐਵੇਂ ਸੜਕਾਂ 'ਤੇ ਫਿਰ ਰਹੇ ਹਾਂ, ਕੁਛ ਵੀ ਦੇਖਿਆ ਨਹੀਂ ਜਾ ਰਿਹਾ। ਮੀਂਹ ਨਾ ਇੱਥੇ ਕਚੀਚੀਆਂ ਲੈ ਆਉਂਦਾ, ਜਿਸ ਤਰ੍ਹਾਂ ਆਪਣੇ ਵੀ ਝੜੀ ਲੱਗਦੀ ਹੈ, ਬਸ ਝੜੀ ਵਾਲਾ ਹੀ ਕੰਮ ਹੈ। ਕਹਿੰਦੇ ਜੂਨ 'ਚ ਬਾਰਿਸ਼ ਸਟਾਰਟ ਹੋ ਜਾਂਦੀ ਹੈ, ਅਤੇ ਸਤੰਬਰ ਤੱਕ, ਜੂਨ ਤੋਂ ਸਪਤੰਬਰ। ਲੋਕਲ ਬੰਦੇ ਇੱਥੋਂ ਦੇ ਦੱਸਦੇ ਆ, ਕਹਿੰਦੇ ਇੱਕ ਵੀ ਦਿਨ ਇਹੋ ਜਿਹਾ ਨਹੀਂ ਲੰਘਦਾ ਜਦੋਂ ਇੱਥੇ ਬਾਰਿਸ਼ ਨਾ ਹੋਈ ਹੋਵੇ। ਪਿਛਲੇ 2 ਦਿਨ ਤੋਂ ਅਸੀਂ ਦੇਖ ਰਹੇ ਹਾਂ ਕਦੇ ਤੇਜ਼ ਕਦੇ ਹੌਲੀ, ਕਦੇ ਕਚੀਚੀਆਂ ਲੈ ਆਉਂਦੀ ਹੈ ਅਤੇ ਕਦੇ ਝੜੀ ਲੱਗਦੀ ਹੈ। ਤਾਂ ਹੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, 2 ਚੀਜ਼ਾਂ ਇੱਥੇ ਨਸੈਸਰੀ ਤੁਹਾਡੇ ਕੋਲ ਚਾਹੀਦੀਆਂ, ਇੱਕ ਰੇਨਕੋਟ, ਦੂਜੀ ਛਤਰੀ। ਲੋਨਾਵਲਾ 'ਚ ਮੇਨ ਚੀਜ਼ਾਂ 3 ਘੁੰਮਣ ਵਾਲੀਆਂ, ਜਿੱਥੋਂ ਤੁਸੀਂ ਪੂਰਾ ਵੈਸਟਰਨ ਘਾਟ ਦੇਖ ਸਕਦੇ ਹੋ, ਠੀਕ ਹੈ। ਪਹਿਲਾ ਹੈਗਾ ਗਾ ਲੋਇਨ ਪੁਆਇੰਟ, ਦੂਸਰਾ ਵੀਸਾਪੁਰ ਫੋਰਟ ਅਤੇ ਤੀਸਰਾ ਹੈਗਾ ਲੋਹਗੜ ਫੋਰਟ। 3 ਚੀਜ਼ਾਂ ਬਹੁਤ ਜ਼ਿਆਦਾ ਇੱਥੇ ਇੰਪੋਰਟੈਂਟ ਹੈ, ਜਿਹੜੀਆਂ ਕਿ ਤੁਹਾਨੂੰ ਨਹੀਂ ਛੱਡ ਕੇ ਜਾਣੀਆਂ ਚਾਹੀਦੀਆਂ। ਆਪਾਂ ਤੁਹਾਨੂੰ ਇਹ 3 ਘੁੰਮਾਵਾਂਗੇ ਅਤੇ 3 ਤੋਂ ਤੁਹਾਨੂੰ ਵੈਸਟਰਨ ਘਾਟ ਦਾ ਨਜ਼ਾਰਾ ਦਿਖਾਵਾਂਗੇ ਕਿ ਵੈਸਟਰਨ ਘਾਟ ਕਿਹੋ ਜਿਹਾ ਦਿਖਦਾ। ਪਹਿਲਾਂ ਅਸੀਂ ਜਾ ਰਹੇ ਹਾਂ ਟਾਈਗਰ ਪੁਆਇੰਟ, ਬੱਸ ਲੈ ਰਹੇ ਹਾਂ ਅਸੀਂ ਸ਼ਿਵਾ ਜੀ ਗਾਰਡਨ ਕੋਲੋਂ, ਤੁਹਾਨੂੰ ਬੱਸ ਮਿਲ ਜਾਣੀ ਹੈ। ਦੀ ਵਜ੍ਹਾ ਕਰਕੇ ਪੂਰਾ ਇੱਧਰ ਫੌਗੀ ਹੋਇਆ ਹੋਇਆ। ਮੌਨਸੂਨ 'ਚ ਆਉਣ ਦੇ ਕੁਛ ਬੈਨੀਫਿਟ ਵੀ ਹੈ ਅਤੇ ਕੁਛ ਨੁਕਸਾਨ ਵੀ ਨੇ, ਸਾਨੂੰ ਨੁਕਸਾਨ ਝੱਲਣਾ ਪਿਆ ਨਹੀਂ। ਇੱਥੋਂ ਆ ਪਿੱਛੇ ਬਹੁਤ ਸੋਹਣਾ ਵਿਊ ਦਿਖਦਾ ਹੁੰਦਾ, ਲੋਇਨ ਪੁਆਇੰਟ ਲੋਨੇਵਾਲਾ ਤੁਸੀਂ ਸਰਚ ਕਰਿਓ ਗੂਗਲ 'ਤੇ, ਤੁਹਾਨੂੰ ਦਿਖੂਗਾ ਕਿ ਕਿਸ ਤਰ੍ਹਾਂ ਦਾ ਵਿਊ ਦਿਖਦਾ, ਠੀਕ ਹੈ। ਅਸੀਂ ਤਾਂ ਤੁਹਾਨੂੰ ਨਹੀਂ ਦਿਖਾ ਸਕਦੇ। ਵਾਪਸ ਲੋਨਾਵਲਾ ਚੱਲਦੇ ਹਾਂ ਅਤੇ ਬਹੁਤ ਸਾਰੀ ਧੁੰਦ ਹੈ ਅਤੇ ਕੁਛ ਨਹੀਂ ਦਿਖ ਰਿਹਾ, ਇੱਥੇ ਟਾਈਮ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਨਵੀਂ ਚੀਜ਼ ਦਿਖਾਉਂਦੇ ਹਾਂ ਤੁਹਾਨੂੰ। ਇੱਥੋਂ ਦੀ ਗੱਚਕ ਬਹੁਤ ਮਸ਼ਹੂਰ ਹੈ, ਮੈਨੂੰ ਕੀ ਚੀਕੀ ਬੋਲਦੇ ਆ। ਆਹ ਸਾਰੀਆਂ ਗੱਚਕ ਦੀਆਂ ਦੁਕਾਨਾਂ ਚੀਕੀ ਦੀਆਂ, ਚੀਕੀ ਚੀਕੀ ਚੀਕੀ। ਅਸੀਂ ਆ ਗਏ ਹਾਂ ਸ਼ਹਿਰ ਤੋਂ 12-13 ਕਿਲੋਮੀਟਰ ਬਾਹਰ, ਇਹ ਬਾਈ ਮੁੰਬਈ ਤੋਂ ਨੇ ਅਤੇ ਘੁੰਮਣ ਆਏ ਸੀ ਇੱਥੇ ਲੋਨਾਵਲਾ, ਅਤੇ ਇਹਨਾਂ ਨੇ ਸਾਨੂੰ ਲਿਫਟ ਦਿੱਤੀ ਹੈ। ਇੱਧਰ ਫੋਰਟ ਨੇ ਜਿਹੜੇ ਤੁਹਾਨੂੰ ਦੱਸਿਆ ਸੀਗਾ ਸ਼ਹਿਰ ਦੇ ਬਾਹਰ, ਉਹ ਦੇਖਣ ਆਏ ਹਾਂ। 2 ਫੋਰਟ ਇੱਥੇ ਇਕੱਠੇ ਪੈਂਦੇ ਆ, ਇੱਕ ਲੋਹਗੜ੍ਹ ਹੈ, ਇੱਕ ਵੀਸਾਪੁਰ ਹੈ, ਅਤੇ ਪਿੱਛੇ ਆ ਬਾਜੀ ਬਾਜੀ ਵਾਟਰਫਾਲ ਦਾ, ਇਸਕਾ ਨਾਮ ਬਾਜੇ ਬਾਜੇ ਵਾਟਰਫਾਲ ਦਾ। 3 ਚੀਜ਼ਾਂ ਇਕੱਠੀਆਂ ਪੈਂਦੀਆਂ, 3 ਤੁਸੀਂ ਦੇਖਣ ਆ ਸਕਦੇ ਹੋ। ਅਤੇ ਆਪਾਂ ਚੱਲਦੇ ਹਾਂ ਲੋਹਗੜ੍ਹ ਫੋਰਟ, ਤੁਹਾਨੂੰ ਸਾਡੇ ਪਿੱਛੇ ਦਿਖਾਉਣਾ। ਇਹ ਸਾਡੀ ਕਾਰ ਖੜੀ ਹੈ ਜਿਹ 'ਚ ਸਾਨੂੰ ਲਿਫਟ ਮਿਲੀ ਹੈ, ਅਤੇ ਇੱਧਰ ਉੱਪਰ ਲੋਹਗੜ੍ਹ ਫੋਰਟ ਹੈ, ਇੱਧਰਲੇ ਪਾਸੇ ਉਹ ਵੀਸਾਪੁਰ ਫੋਰਟ, ਥੋੜ੍ਹਾ ਉੱਲੇ ਹੋ ਗਿਆ ਬੱਦਲਾਂ ਦੇ ਵਿੱਚ ਹੋ ਗਿਆ। ਮੌਨਸੂਨ 'ਚ ਆਉਣ ਦਾ ਯਾਰ ਇੱਥੇ ਇਹੀ ਨੁਕਸਾਨ ਹੈ ਕਿ ਹੁਣ ਤੁਸੀਂ ਉਹ ਲੋਹਗੜ੍ਹ ਫੋਰਟ ਦੇਖੋ ਸਾਰਾ, ਹੈ ਨਾ, ਬੱਦਲਾਂ ਨੇ ਕਵਰ ਕਰ ਰੱਖਿਆ, ਮਤਲਬ ਕੋਈ ਸਵਾਦ ਨਹੀਂ ਆਉਣਾ ਜੇ ਉੱਪਰ ਜਾਵਾਂਗੇ। ਉੱਪਰੋਂ ਕੁਛ ਦਿਖਣਾ ਨਹੀਂ ਹੈਗਾ, ਜਿਸ ਤਰ੍ਹਾਂ ਸਾਨੂੰ ਪਹਿਲਾਂ ਨਹੀਂ ਦਿਖਿਆ ਲੋਇਨਸ ਪੁਆਇੰਟ ਤੋਂ ਕੁਛ ਨਹੀਂ ਦਿਖਿਆ, ਉਸੇ ਤਰ੍ਹਾਂ ਲੱਗਦਾ ਇੱਥੋਂ ਵੀ ਕੁਛ ਨਹੀਂ ਦਿਖਣਾ। ਕਾਰ ਆਪਣੀ ਖੜੀ ਆ, ਲੋਹਗੜ੍ਹ ਚੱਲਦੇ ਹਾਂ, ਘੁੰਮਦੇ ਹਾਂ ਜੇ ਅਲਾਓ ਕਰਨਗੇ। ਵੈਸੇ ਕੋਵਿਡ ਕਰਕੇ ਕਹਿੰਦੇ ਉਹ ਵੀ ਬੰਦ ਹੈ, ਨਹੀਂ ਅਲਾਓ ਕਰਦੇ, ਪਰ ਆਈ ਡੋਂਟ ਨੋ, ਉੱਥੇ ਜਾ ਕੇ ਪਤਾ ਚੱਲ। ਪਹੁੰਚ ਗਏ ਹਾਂ ਅਤੇ ਪਿੱਛੇ ਸਾਡੇ ਲੋਹਗੜ੍ਹ ਫੋਰਟ ਹੈ ਇੱਧਰ, ਬਟ ਬੰਦ ਕੀਤਾ ਹੋਇਆ, ਸ਼ਾਇਦ ਕੋਵਿਡ ਦੀ ਵਜ੍ਹਾ ਕਰਕੇ ਬੰਦ ਹੈ ਅਤੇ ਲੋਕ ਲੱਗਿਆ ਹੋਇਆ, ਇੱਥੇ ਉੱਪਰ ਜਾ ਨਹੀਂ ਸਕਦੇ, ਅਤੇ ਉਹਦੇ ਸਪੈਸ਼ਲ ਲਿਖਿਆ ਵੀ ਹੋਇਆ ਜਿਹੜਾ ਵੀ ਇਹਨੂੰ ਟੱਪ ਕੇ ਜਾਊਗਾ ਅਤੇ ਉਹਨੂੰ ਜੁਰਮਾਨਾ ਹੋਊਗਾ।
ਤੇ ਕੋਵਿਡ ਮੈਨੂੰ ਲੱਗਦਾ ਕੋਵਿਡ ਦੀ ਵਜ੍ਹਾ ਕਰਕੇ ਕੁਝ ਮੌਨਸੂਨ ਦੀ ਵਜ੍ਹਾ ਕਰਕੇ ਵੀ ਇਹ ਕਹਿੰਦੇ ਲੋਕਲ ਦੱਸ ਰਹੇ ਆ ਵੀ ਬੰਦ ਕਰ ਦਿੰਦੇ ਇਹਨਾਂ ਦਿਨਾਂ 'ਚ ਕਿਉਂਕਿ ਮੌਨਸੂਨ 'ਚ ਸਲਿੱਪਰ ਹੀ ਬਹੁਤ ਹੋ ਜਾਂਦੇ ਆ ਮਤਲਬ ਜਿਹੜੀਆਂ ਇਹਦੀਆਂ ਸਟੈਪਸ ਆ ਸਟੈਪ ਚੜ੍ਹ ਕੇ ਉੱਪਰ ਜਾਣਾ ਪੈਂਦਾ ਉਹ ਸਲਿੱਪਰ ਹੀ ਹੋ ਜਾਂਦੀਆਂ ਤਾਂ ਕਰਕੇ ਇਹ ਫੋਰਟ ਨੂੰ ਬੰਦ ਕਰ ਦਿੰਦੇ ਆ ਉਹ ਸਾਹਮਣੇ ਵੀਜ਼ਾਪੁਰ ਫੋਰਟ ਹੈ ਉਹ ਚੱਲਦੇ ਆ ਉਹਦੀ ਸਿਚੁਏਸ਼ਨ ਦੇਖਦੇ ਆ ਕਿ ਉਹਦੀ ਸਿਚੁਏਸ਼ਨ ਕੀ ਹੈ ਲੋਕ ਅੜਦਾ ਤਾਂ ਪੱਤਾ ਪਾੜ ਦਿਓ ਲੋਕ ਅੜ ਕਲੋਸ ਬੈਡ ਲੱਕ ਬੈਡ ਲੱਕ ਇਹ ਵੀ ਅੱਜ ਬੜਾ ਜ਼ਿਆਦਾ ਫੌਗੀ ਰਹੀ ਆ ਇਹ ਪਿੱਛੇ ਯਾਰ ਵੀਜ਼ਾਪੁਰ ਫੋਰਟ ਹੈ ਤੇ ਪੁਲਿਸ ਨੇ ਬੰਦ ਕਰ ਰੱਖਿਆ ਤੇ ਬਹੁਤ ਹੀ ਆਪਣੇ ਆਪ ਨੂੰ ਐਂ ਲੱਗ ਰਿਹਾ ਵੀ ਸਾਨੂੰ ਇਹ ਮੌਸਮ 'ਚ ਕਿਉਂ ਆਉਣਾ ਚਾਹੀਦਾ ਸੀ ਅਸੀਂ ਕਿਉਂ ਆਏ ਇੱਧਰਲੇ ਪਾਸੇ ਸਾਹਮਣੇ ਲੋਹਗੜ ਰਹਿ ਗਿਆ ਇਹ ਲੋਹਗੜ ਆ ਅਤੇ ਇੱਧਰਲੇ ਪਾਸੇ ਪਿੱਛੇ ਵੀਜ਼ਾਪੁਰ ਦੋਨਾਂ 'ਤੇ ਨਹੀਂ ਜਾ ਸਕਦੇ ਠੀਕ ਹੈ ਇੱਕ ਤਾਂ ਲੋਕ ਹੈ ਇੱਕ ਤਾਂ ਮੈਂ ਮਤਲਬ ਇਹਦੀ ਚੈੱਕ ਪੋਸਟ ਹੈ ਤੁਹਾਨੂੰ ਉੱਪਰ ਨਹੀਂ ਜਾਣ ਦਿੰਦੇ ਮੌਨਸੂਨ 'ਚ ਬਾਰਿਸ਼ ਬਹੁਤ ਲਹੂ ਪੈਂਦੀ ਹੈ ਅਤੇ ਆਹ ਹੁਣ ਫਿਰ ਰੇਨ ਆ ਰਹੀ ਹੈ ਕੱਲ੍ਹ ਦੀ ਸਾਨੂੰ ਰੇਨ ਹੀ ਨਹੀਂ ਖਹਿੜਾ ਛੱਡ ਰਹੀ ਜਿਵੇਂ ਭੂਤ ਵਾਂਗੂ ਚਿੰਬੜ ਜਾਂਦੇ ਨੇ ਐਂ ਪਿੱਛੇ ਪਈ ਹੋਈ ਹੈ ਅਤੇ ਉੱਤੋਂ ਦੂਜਾ ਕਰੋਨਾ ਨੇ ਲਹੂ ਪੀ ਲਿਆ ਭਰਾਵੋ ਅਤੇ ਕੋਵਿਡ ਕਰਕੇ ਦੋਨੇ ਕਿਲੇ ਬੰਦ ਹੈ ਇਹ ਵੀ ਬੰਦ ਆ ਉਹ ਵੀ ਬੰਦ ਹੈ ਤੁਸੀਂ ਐਂ ਦੇਖੋ ਵੀ ਇੱਕ ਗੱਲ ਤੁਹਾਨੂੰ ਦੱਸਾਂ ਜਿਹੜਾ ਵੈਸਟਰਨ ਘਾਟ ਇੱਥੋਂ ਇੰਨਾ ਸੋਹਣਾ ਦਿਖਦਾ ਉਹ ਟੌਪ ਤੋਂ ਕਿੰਨਾ ਸੋਹਣਾ ਦਿਖਦਾ ਹੋਊਗਾ ਇਹ ਪਿੱਛੇ ਸਾਰਾ ਵੈਸਟਰਨ ਘਾਟ ਜਿੰਨਾ ਤੁਹਾਨੂੰ ਦਿਖ ਰਿਹਾ ਹੈਗਾ ਠੀਕ ਹੈ ਅਤੇ ਆਈ ਥਿੰਕ ਯਾਰ ਨਵੰਬਰ 'ਚ ਆਇਓ ਤੁਸੀਂ ਜਾਂ ਲਾਸਟ ਅਕਤੂਬਰ 'ਚ ਆਇਓ ਮੌਨਸੂਨ 'ਚ ਨਾ ਆਇਓ ਅਤੇ ਮੌਨਸੂਨ ਉਹ ਵੱਡੀ ਪ੍ਰੋਬਲਮ ਕੋਵਿਡ ਦੀ ਹੈ ਜੇ ਮੌਨਸੂਨ 'ਚ ਵੀ ਆਉਣਾ ਨਾ ਬੂਟ ਬਾਟ ਆਪਣੇ ਚੰਗੇ ਪਾ ਕੇ ਆਇਓ ਕਿਉਂਕਿ ਬਹੁਤ ਸਲਿੱਪਰੀ ਆ ਯਾਰ ਇਹਨਾਂ ਦਿਨਾਂ 'ਚ ਸਾਡੇ ਤਾਂ ਆਮ ਸ਼ੂਜ਼ ਪਾਏ ਹੋਏ ਆ ਟਰੈਕਿੰਗ ਵਾਲੇ ਸ਼ੂਜ਼ ਪਾ ਕੇ ਆਇਓ ਜੀ ਨਹੀਂ ਪਾ ਕੇ ਆਉਣੇ ਅਤੇ ਬਾਕੀ ਮੈਂ ਇਹਦੇ ਵਲੌਗ ਦੇ ਨਾ ਐਂਡ 'ਤੇ ਇਨਫੋਰਮੇਸ਼ਨ ਸ਼ੇਅਰ ਕਰੂੰਗਾ ਕੁਛ ਇੰਪੋਰਟੈਂਟ ਉਹ ਸਾਰੀ ਤੁਸੀਂ ਸੁਣ ਲਿਓ ਜ਼ਰੂਰੀ ਆ ਉਹ ਅਤੇ ਉਹਦੇ 'ਚ ਮੈਂ ਸਾਰੀਆਂ ਚੀਜ਼ਾਂ ਦੱਸੂੰਗਾ ਤੁਸੀਂ ਇੱਥੇ ਤੱਕ ਕਿਵੇਂ ਆ ਸਕਦੇ ਹੋ ਕਿਵੇਂ ਪਹੁੰਚ ਸਕਦੇ ਹੋ ਸਾਰਾ ਕੁਛ ਐਕਸਪਲੇਨ ਕਰੂੰ ਫਿਲਹਾਲ ਤੁਸੀਂ ਨਜ਼ਾਰਾ ਲਓ ਵੈਸਟਰਨ ਘਾਟ ਦਾ ਅਸੀਂ ਲੋਨਾਵਲਾ ਦੇ ਵੈਸਟਰਨ ਘਾਟ ਦੇ ਫੋਰਟ 'ਤੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਅਤੇ ਸ਼ੇਅਰ ਕਰਿਓ ਸਬਸਕ੍ਰਾਈਬ ਕਰਿਓ ਨਵੀਆਂ ਨਵੀਆਂ ਵੀਡੀਓਜ਼ ਦੇਖਣ ਲਈ ਨਵੀਆਂ ਨਵੀਆਂ ਥਾਵਾਂ ਦੇਖਣ ਲਈ ਅਤੇ ਹੁਣ ਮਿਲਾਂਗੇ ਆਪਾਂ ਨਵੇਂ ਬਲੌਗ 'ਚ